बाहर ला दे मां। मेरी गल सुन, आ तो गई हूँ, पेंचर पक्के ला दी कोके जड़ दी कोके ला। और कहते होंगे ना कि साढ़े तो झट रुख नहीं हरे हो, वह गल तेरी माँ ली है ला। जिथे चिप्पिया ला दा ना मजाल की कोई पट दे, चल तू गह आ जा। कोई यह जा जाल बुनी मच्छी फस भी जाए तो मच्छी नू पता भी ना लगे। बेला यह जी मच्छी नू की जानते हैं, मां तेरी तो मगर मच्छ नालों भी तगड़ी है। ला आ जा पुत छेती, ला मैं मर जा, मेरा पुत तो रोटियां बनाई जांदा। सत श्री अकाल पुत। की हाल है भाई? ठीक है, तुसी दसो ब्याह आटा दा तू पतला कर लिया, रोटी कि बनूगी? यह पुआ मैं तैं भी बना के खा लेना। ओहो ले अज तो बाद तू फिक्र ना करी, मैं आप ही बना के खवाऊ नाले। ना तो मेरी गल सुन, तू उत्थे मेरे कोल क्यों नहीं रह जांदा? ले पुआ इत्थे कम कर कौन सांभू, इन्नी जमीन नू कौन सांभू? ले वे आपा बंदा रख लांगे जमीन सांभण नू। ना ना पुआ बंदे ने कौन यकीन करदा अजकल। चल तू ऐ करी हुण, जिन्ने दिन मर्जी मैनू रख ली, मैं आप ही बना के खवाऊ तेनू रोटी। जिन्ने दिन कहेगा उन्ने दिन ही रह जू। ले हां ले खड़ा हो, उठता हां तू। ले बै जा, ले मैं पकौनी है रोटी। चल भाई आप अंदर चलते हैं फिर। आ जा भाई। पुआ मत तो क्या ना, ठीक है? हाथ तो ला तू कोई ना। आहो दस तेरे वास दा रहूगा, रोटी में किथे पका के खा लेगा तू। क्यों छोटे? बढ़िया जग्गी जग्गी यार, कोठी बड़ी कैट वाली यार। आ तो डैडी वर्गे पा गए सी आपा, थोड़ी मोटी डेंटिंग फेंटिंग करवाती। यार मैनू ऐ दस, उरे तेरे कल्ले दा चित्त लग जांदा, मां किते इक दिन नानके वग जे, मेरा पोरा जी नहीं लगदा घरे। ला फट रोटी खा पुत। तो भाई साडे वाले गए होए वापस नहीं ना आ सकदे, फर्क तां ही आ। ले पुत टेंशन क्यों लैना तू मेरे हुंदे आ? ले दस जे ओ आ जा नहीं सकदे तां असीं तां हैगे आ ना आउण जाण वाले। पुत तू फिकर ना करिया कर, सानू भी दुख बहुत आ उन्हां दा। मैनू हुण पता मेरा किन्ना दिल घटदा तेनू कल्ले नू देख के पुत, कि तू कल्ला किवें घटदा। मेरी गल सुन, मैं ना तेरे रिश्ते की गल करन आई हाँ, तू दस हुण तेरी की सलाह है? पुआ देख, ना मेरा कोई चाचा ना ताया ना मासी मासड़, सारा कुछ पुआ तू ही है, जिवें तेरा दिल करदा उवें कर लै। पुत उही तां मैं कहनी हाँ, कुड़ी दे माँ बाप भी नहीं हैगे, ते देख इधर कोई अपना भी नहीं हैगा, है ना। हुण सारा कुछ करन वाली मैं ही हाँ तेरा। मेरी तो कोठी ते निगाह, एक बारी तेरा ब्याह हो जाए फिर गेम पैंदी देखी। पुत बस तुसी एक दूजे नूं समझोगे। माँ तू की बुझारता जिहा पाई जानी आ, बई किहड़ा आपां नूं जवाब देण लग्या, बई तां ब्याह वास्ते तैयार आ। क्यों बई? जिवें भुआं ठीक लगदा उवें ठीक है। पुत ते रोटी पकदी होजू, बस मेरी टेंशन निबड़ जूगी। चल मैं ना अज ही गल कर दी। कुड़िया आ भी माड़ी जी वो है सुकी जी है, है ना। चल खा पी के सुख नाल आपे मोटी हो जूगी। भाई दे करे दस कोई घाट आ मां, ता ही तो मैं कहनी हाँ भी चल रोटी पकदी हो जे किरा, वह सुकिया सकिया तो आपी मोटिया हो जांदियां ने। चल ठीक है बुआ, ठीक है। पुत मैं माज दू आपे भांडे, तू रख दे उरे। ਲੈ ਮੁੰਡਿਆ ਵਿਖਾ ਫੋਟੋਆਂ ਕਿਹੜੀਆਂ ਨੇ ਤੇਰੇ ਕੋਲ? ਲੋਈ ਆਪਣੇ ਲਵਿਆ ਤਿੰਨ ਕੁੜੀਆਂ ਨੇ, ਆਹ ਦੋ ਕੁੜੀਆਂ ਨੇ ਪਹਿਲਾਂ ਕੇਸ ਕਰੇ ਹੋਏ ਨੇ ਅਤੇ ਆਹ ਤੀਜੀ ਕੁੜੀ ਨਵੀਂ ਆ। ਅਤੇ ਆਹੀ ਨਹੀਂ ਠੀਕ, ਨਾਲੇ ਮੈਂ ਉਹਨੂੰ ਪਤਲੀ ਜਿਹੀ ਕਹਿ ਕੇ ਆਈ ਹਾਂ, ਨਾਲੇ ਤੇਜ਼ ਲੱਗਦੀ ਹੈ। ਠੀਕ ਆ ਹੀ, ਇਹੀ ਠੀਕ ਆ। ਮੈਂ ਗੋਲੂ ਮੈਂ ਕਹਿੰਦੀ ਹਾਂ ਹੈ ਨਾ, ਨਾਲੇ ਤਾਂ ਪੁਰਾਣੀਆਂ ਦੀ ਕੋਈ ਨਾ ਕੋਈ ਖਬਰ ਨਿਕਲ ਆਉਂਦੀ ਹੈ ਮਗਰੋਂ, ਨਾਲੇ ਨਵੀਂ ਦੀ ਕੋਈ ਗੱਲਬਾਤ ਨਹੀਂ ਹੈਗੀ। ਇਹੀ ਠੀਕ ਆ ਮਾਂ, ਨਾਲੇ ਨਵੀਂ ਜੀ ਕੁੜੀ ਆ ਮਾਂ। ਹਾਂ ਹੁਣ ਯਾਦੀ ਤੂੰ ਮੈਨੂੰ ਇਹ ਦੱਸ ਕਿਵੇਂ ਕਰਨੀ ਆ ਡੀਲ? ਮੇਰੀ ਗੱਲ ਸੁਣੋ, ਕੁੜੀ ਆ ਮੇਰੀ ਧਰਮ ਦੀ ਭੈਣ, ਇਸ ਕਰਕੇ ਤੁਸੀਂ ਡੀਲ ਡੂਲ ਰੱਖੋ ਸਾਈਡ 'ਤੇ, ਸਿੱਧਾ 50-50 ਵਾਲੀ ਗੱਲ ਕਰੋ। ਲੈ ਹੱਦਾ ਯਾਰ ਤੇਰੀ, ਤੂੰ ਡੀਲ ਕਰ, ਕੋਈ 50-50 ਨਹੀਂ। ਹਾਂ ਲੈ ਉਹ ਤੈਨੂੰ ਅਸੀਂ ਵਿਚੋਲਾ ਬਣਾਉਣਾ ਵਿਚੋਲਾ। ਹਾਂ ਘਰ ਜਵਾਈ ਨਹੀਂ ਰੱਖਣਾ ਹੈਗਾ, ਤੂੰ ਪੈਸੇ ਦੱਸ ਆਪਦਾ 1,00,000 ਰੁਪਇਆ ਲੈ ਆਪਦਾ ਅਤੇ ਕੰਮ ਨਿਬੇੜ। ਉਹ 1,00,000 ਰੁਪਏ ਨੂੰ ਗੁੱਡਾ ਗੁੱਡੀ ਦਾ ਖੇਡ ਥੋੜ੍ਹੀ ਆ, ਬਾਕੀ ਤੁਹਾਡੀ ਮਰਜ਼ੀ ਆ, ਆਪਦਾ ਕੰਮ ਕਿਤੋਂ ਹੋਰ ਕਰਾ ਲਓ। ਵੇ ਲੱਖ ਨਹੀਂ ਤਾਂ 1.5 ਲੈ ਲਈ, ਹੋਰ ਹੁਣ ਦੱਸ ਕਿੰਨੇ ਕੁ ਦੇ ਦਈਏ ਤੈਨੂੰ?
ਵਿਚੋਲਗੀ ਦੇ ਤਾਂ ਇੰਨੇ ਕੁ ਹੁੰਦੇ ਨੇ, ਨਾਲ ਕੋਈ ਭੈਣਾਂ ਪੂਣਾ ਨਹੀਂ ਹੁੰਦੀਆਂ ਅੱਜ ਕੱਲ੍ਹ ਦੀਆਂ। ਉਹ ਮਾਤਾ ਤੁਸੀਂ ਜਾ ਸਕਦੇ ਹੋ। ਲੈ ਦੱਸ, 5 ਲੱਖ ਕਹਿੰਦੀ 5 ਲੱਖ ਵੀ ਚੱਲ ਐਂ ਕਰ, ਨਿਬੜਦੀ ਨਿਬੇੜ, 5 ਲੱਖ 'ਚ ਹੋ ਗਈ ਆਪਣੀ ਗੱਲ। ਮੁੰਡੇ ਕੋਲ ਕਿੱਲੇ ਕਿੰਨੇ ਨੇ? 10 ਕਿੱਲੇ ਹੀ ਨੇ, ਕੋਈ ਬਾਹਲੇ ਨਹੀਂ ਹੈਗੇ, ਤਾਂ ਹੀ ਤਾਂ ਕਹਿੰਦੇ ਤੈਨੂੰ 5 ਕਿੱਲੇ 'ਚ ਨਿਬੇੜੋ। 5 ਤੈਨੂੰ ਦੇ ਕੇ ਤੇ ਸਾਡੇ ਕੋਲ ਕੀ ਬਚੂਗਾ ਫਿਰ? ਉਹ 3 ਤਾਂ ਦੇ ਹੀ ਸਕਦੇ ਹੋ, ਬਾਕੀ ਤੁਹਾਡੀ ਮਰਜ਼ੀ ਆ। ਮਾਂ ਤੂੰ ਐਂ ਕਰ, 3 ਕਿੱਲਿਆਂ ਦੀ ਡੀਲ ਫਾਈਨਲ ਕਰਦੇ, ਦੂਣੇ ਕਿਹਨੇ ਨੇ ਇਹਨੂੰ ਵੀ ਆਪਾਂ ਚੇਪੀ ਲਾ ਦਾਂਗੇ। ਚੱਲ ਠੀਕ, ਚੱਲ ਐਂ ਕਰ, ਚੱਲ 3 ਕਿੱਲਿਆਂ 'ਚ ਨਿਬੇੜ। ਪੱਕਾ? ਬੇ ਪੱਕਾ ਆ, ਹੋਰ ਹੁਣ ਕੀ ਤੈਨੂੰ ਅਸਟਾਮ ਲਿਖ ਕੇ ਦਈਏ? ਰੁੱਬਲ ਖੜਾ ਹੋਏ ਬੈਠ। ਤੇਰਾ ਵਿਆਹ ਕਰ ਦਈਏ ਵੀਰੇ? ਕਰ ਦੋ, ਪਰ ਅਸਲੀ ਕਿ ਨਕਲੀ? ਨਕਲੀ। ਚੁੱਪ ਜੇ ਕਾਹਤੋਂ ਕਰਕੇ? ਮਾਂ ਤਲਾਕ ਕੁੜੀ ਦੀ ਇਹੀ ਤਾਂ ਨਿਸ਼ਾਨੀ ਹੁੰਦੀ ਆ। ਵੀਰੇ ਮੇਰੇ ਵੱਲੋਂ ਹਾਂ ਹੈ। ਡੀਲ ਡਨ ਨਾ। ਲੈ ਪੁੱਤ ਹੁਣ ਫਿਕਰ ਨਾ ਕਰੀ ਹੈਂ, ਕਹਿੰਦੇ ਜਦੋਂ ਮੀਆਂ ਬੀਬੀ ਰਾਜੀ ਤਾਂ ਕੀ ਕਰੇਗਾ ਕਾਜੀ। ਲੈ ਪੁੱਤ, ਨਾ ਕਿਸੇ ਦੀ ਹੈ ਨਾ ਖੈਕ ਹੈ, ਝੱਟ ਮੰਗਣੀ ਪਟੱਕ ਵਿਆਹ, ਆਪਾਂ ਦੋ ਕੰਮ ਹੀ ਕੀਤਾ। ਹੁਣ ਫਸੀ ਗਿਆ ਮੱਛੀ ਜਾਲ 'ਚ, ਹੁਣ ਤਾਂ ਪੈਸੇ ਆਉਣਗੇ ਤੇ ਜਾਣਗੇ, ਆਪਣਾ ਕੰਮ ਲੋਟ ਆ ਜਾਣਗੇ। ਸਾਮੀ ਵਾਲੀ ਮੋਟੀ ਫਸੀ ਆ, ਸਾਰਾ ਕੰਮ ਸੈੱਟ ਆ ਜੂ। ਲੈ ਪੁੱਤ ਜ਼ਿੰਦਗੀ ਦੇ ਨਜ਼ਾਰੇ ਲਵੋ। ਰੁੱਬਲ ਚੱਲ ਪੁੱਤ, ਮੈਂ ਤੈਨੂੰ ਸਮਝਾ ਦਿੰਦੀ ਹਾਂ ਮਾੜਾ ਮੋਟਾ, ਹੈ ਨਾ ਅੰਦਰੋਂ ਸਾਰਾ ਕੁਛ। ਹਾਂਜੀ ਮੰਮੀ। ਨਾਲੇ ਤਰਸੋਈ ਦਾ ਅੱਜ ਲੈ ਕੁੜੀਏ, ਮੇਰੀ ਗੱਲ ਸੁਣ ਲੈ, ਹੁਣ ਇਹ ਜ਼ਿੰਮੇਵਾਰੀ ਤੇਰੀ ਹੈ, ਠੀਕ ਹੈ? ਅਲਮਾਰੀ 'ਚ ਪਏ ਨੇ ਜ਼ਮੀਨ ਦੇ ਕਾਗਜ਼, ਠੀਕ ਹੈ? ਉਹਨਾਂ 'ਤੇ ਕਰਾਲਾ ਸੈਨ, ਹੁਣ ਇਹਨੂੰ ਇਹੋ ਜਿਹੀ ਚੀਜ਼ ਦੇ ਦੇ ਕੋਈ ਵੀ ਜਿਹੜੇ ਸੈਨ ਕਰਾਲਾ, ਬਸ ਚੱਕ ਦੇ ਫੱਟੀ ਜਾਂਦਾ ਹੁਣ। ਮੈਂ ਤਾਂ ਪਹਿਲੀ ਵਾਰ ਆ ਕੁਛ ਕੀਤਾ ਜੀ, ਮੈਂ ਸਾਈਨ ਕਿਵੇਂ ਕਰਾਲਾਂ? ਲੈ ਜਦੋਂ ਵਿਆਹ ਹੀ ਕਰਾ ਲਿਆ, ਹੁਣ ਤੇਰੇ 'ਤੇ ਤਾਂ ਅਗਲਾ ਇਤਬਾਰ ਕਰੂੰਗਾ, ਜਿਵੇਂ ਮਰਜ਼ੀ ਕਰਾ ਲਾ ਤੂੰ। ਤਾਂ ਹਫ਼ਤੇ ਦੇ ਵਿੱਚ ਵਿੱਚ ਕੰਮ ਕਰ ਦੇ, ਬਸ ਜ਼ਮੀਨ ਦੇ ਕਾਗਜ਼ ਮੇਰੇ ਕੋਲ ਆ ਜਾਣ ਅਤੇ ਤੇਰਾ ਹਿੱਸਾ ਤੈਨੂੰ ਮਿਲ ਜੂਗਾ। ਦਿਲ ਲੱਗ ਗਿਆ ਤੁਹਾਡਾ? ਹਾਂਜੀ ਮੇਰਾ ਤਾਂ ਲੱਗ ਗਿਆ, ਤੁਹਾਡਾ ਲੱਗ ਗਿਆ? ਹਾਂਜੀ ਦਿਲ ਤਾਂ ਮੇਰਾ ਵੀ ਲੱਗ ਜਾਂਦਾ। ਅੱਛਾ ਚਲੋ ਹੁਣ ਤੁਸੀਂ ਦੁੱਧ ਪੀ ਲਓ ਅਤੇ ਮੈਂ ਸੌਣ ਲੱਗੀ ਹਾਂ। ਗੁੱਡ ਨਾਈਟ। ਓਕੇ ਗੁੱਡ ਨਾਈਟ। ਮੈਨੂੰ ਲੱਗਦਾ ਮਾਂ ਤੋਂ ਨਹੀਂ ਕੁਛ ਬਣਦਾ, ਪਤਾ ਨਹੀਂ ਕੀ ਸੋਚੀ ਜਾਂਦੀ ਆ ਬੈਠੀ, ਸਾਰਾ ਕੰਮ ਬਣਿਆ ਪਿਆ। ਉਹ ਕੁੜੀ ਨੂੰ ਇੱਕ ਵਾਰੀ ਫੋਨ ਲਾ ਕੇ, ਮੁੜ ਕੇ ਸਾਲਾ ਫੋਨ ਹੀ ਨਹੀਂ ਲਾਇਆ। ਮਾਂ ਕਿਹੜੀਆਂ ਸੋਚਾਂ 'ਚ ਬੈਠੀ ਆ, ਸਾਰਾ ਕੰਮ ਤਾਂ ਬਣਿਆ ਪਿਆ, ਬਸ ਤੂੰ ਇੱਕ ਵਾਰੀ ਕੁੜੀ ਨੂੰ ਫੋਨ ਕਰ ਵੀ ਕੰਮ ਫਤਿਹ ਕਰ ਦੇ। ਸੋਚੀ ਜਾਂਦੀ ਆ ਤੇਰਾ ਸਿਰ, ਇੰਨੀ ਕਾਹਲ ਨਾ ਕਰ, ਘੁੱਗੀ ਛਿੱਤਰ ਨਾਲ ਨਹੀਂ ਮਰਦੀ ਹੁੰਦੀ, ਦਿਮਾਗ ਨਾਲ ਮਰਦੀ ਹੁੰਦੀ ਆ ਕੰਜਰਾ। ਮਾਂ ਦਿਮਾਗ ਨੂੰ ਪਿੱਛੇ ਕੀ ਰਹਿ ਗਿਆ, ਸਾਰਾ ਕੰਮ ਤਾਂ ਬਣਿਆ ਪਿਆ, ਤੁਸੀਂ ਕਿਉਂ ਨਹੀਂ ਸਮਝਦੇ? ਬੂਥਾ ਬੰਦ ਰੱਖ ਲੈ, ਉਈ ਅੱਗ ਲੱਗੀ ਪਈ ਆ, ਗੱਡੀ, ਹੌਸਲਾ ਕਰ ਲੈ। ਮੈਂ ਅੱਜ ਫੋਨ ਕਰਦੀ ਹਾਂ ਉਹਦੇ ਨਾਲ, ਵੀ ਇਹਨੂੰ ਚਾੜ ਗੱਡੀ, ਮੈਂ ਫੋਨ ਕਰਦੀ ਹਾਂ। ਹੈਲੋ। ਠੀਕ ਹੈ? ਮੈਂ ਵਧੀਆ ਬੂਆ, ਤੁਸੀਂ ਦੱਸੋ ਹੁਣ ਕੀ ਬਣਾਇਆ ਪਲੈਨ? ਤੇ ਬੂਆ ਇੰਨੀ ਜਲਦੀ ਮੈਂ ਕਿਵੇਂ ਕਰ ਸਕਦੀ ਹਾਂ, ਹਜੇ ਉਹ 4 ਦਿਨ ਤਾਂ ਹੋਏ ਨੇ ਸਾਰੇ ਵਿਆਹ ਨੂੰ, ਲੋਕੀ ਕੀ ਸੋਚਣਗੇ? 4-5 ਦਿਨ ਹੋ ਗਏ ਤੇਰੇ ਵਿਆਹ ਨੂੰ, ਨਹੀਂ ਟੈਕ ਤਾਂ ਬੰਦੇ ਨੂੰ ਮਿੰਟਾਂ 'ਚ ਆ ਜਾਂਦਾ ਹੈ। ਜੇ ਉਹਨੂੰ ਐਵੇਂ ਹੁਣੀ ਕੁਛ ਹੋ ਗਿਆ ਨਾ, ਲੋਕਾਂ ਨੇ ਸ਼ੱਕ ਤਾਂ ਮੇਰੇ 'ਤੇ ਕਰਨਾ,
ਤੁਸੀਂ ਮੈਨੂੰ ਥੋੜਾ ਜਿਹਾ ਟਾਈਮ ਦਿਓ। ਹੁਣ ਮੈਂ ਪਿਆਰ ਦੇ ਚੱਕਰਾਂ 'ਚ ਤਾਂ ਫਸਾ ਲਾਂ, ਨਾਲੇ ਆ ਮੈਨੂੰ ਬਾਰ-ਬਾਰ ਫੋਨ ਕਰਕੇ ਤੰਗ ਨਾ ਕਰਿਆ ਕਰੋ, ਮੈਂ ਆਪੇ ਕਰ ਲੂੰ ਕੋਈ ਹੇਲਾ। ਚੱਲ ਠੀਕ ਹੈ ਨੀ, ਛੇਤੀ ਕਰ ਜੋ ਵੀ ਕਰਨਾ। ਠੀਕ ਹੈ। ਉਹ ਡਰਨ ਨੂੰ ਮਾਂ ਕਿੱਡਾ ਕੁ ਕੰਮ ਆ ਇਹ, ਜੇ ਮੈਂ ਹੁੰਦਾ ਨਾ ਜਨਾਨੀ ਉਹਨੂੰ ਸੇਵਾਂ 'ਚ ਪਿਆ ਹੁੰਦਾ। ਉਹ ਹੁਣ ਤੂੰ ਵੀ ਨਾਲ ਪਿਆ ਹੁੰਦਾ। ਮਾਂ ਮੇਰੇ ਥੱਪੜ ਮਾਰਨ ਜੋਗੀ ਆ, ਨਾਨੇ ਨੇ ਸਾਰੀ ਜ਼ਮੀਨ ਮਾਮੇ ਦੇ ਨਾਂ ਲਵਾਤੀ ਤੀ, ਆਪਣੇ ਪੱਲੇ ਕੀ ਆ, ਆਹ ਗਰੀਬੀ 'ਚ ਦਿਨ ਕੱਟ ਰਿਹਾ, ਮੈਨੂੰ ਨਹੀਂ ਪਤਾ, ਛੇਤੀ ਛੇਤੀ ਉਹਦਾ ਕੰਮ ਖਤਮ ਕਰੋ। ਇਹ ਦੇਖ ਲੈ ਕਹਿੰਦੇ ਚੋਰ ਨਾਲੋਂ ਪੰਡ ਕਾਲੀ, ਹੱਦ ਹੋ ਗਈ ਹੈ। ਹੁਣ ਮੈਂ ਉਹਦਾ ਗੱਲ ਕੁੱਟ ਗਿਆ ਮੈਂ ਜਾ ਕੇ ਰੁਬਲਾ। ਤੁਸੀਂ ਤੁਸੀਂ ਇੱਥੇ ਖੜੇ ਸੀ? ਹੋਰ ਪਾਗਲ, ਮੈਂ ਤਾਂ ਘਰ 'ਚ ਹੀ ਖੜੂੰ, ਹੋਰ ਮੈਂ ਕਿੱਥੇ ਖੜਨਾ। ਮੈਂ ਤੁਹਾਨੂੰ ਇੱਦਾਂ ਕਹਿੰਦਾ ਸੀ, ਆਹ ਚੱਕੋ ਚਾਬੀ, ਹੁਣ ਘਰ ਦੀ ਸਾਰੀ ਕਬੀਲਦਾਰੀ ਤੁਸੀਂ ਸਾਂਭਣੀ ਆ। ਮੈਂ ਪੈਸੇ ਦੇਵਾਂ? ਨਾ ਮੰਮੀ ਨਾ ਡੈਡੀ, ਹੋਰ ਹੈ ਕੌਣ ਮੇਰਾ ਇੱਥੇ। ਠੀਕ ਆ, ਹੁਣ ਘਰ ਦੀ ਕਬੀਲਦਾਰੀ ਤੁਸੀਂ ਸਾਂਭਿਓ, ਘਰੇ ਕੋਈ ਪੈਸੇ ਲੈਣ ਵਾਸਤੇ ਆਵੇ ਪੈਸੇ ਤੁਸੀਂ ਉਹ ਦੇਣੇ ਆ, ਕਿਉਂਕਿ ਮੈਂ ਕਈ ਵਾਰ ਖੇਤੀ ਖੁਤੀ ਦਾ ਕੰਮ ਬਾਹਰ ਕਰਦਾ ਫਿਰਦਾ ਹੁੰਦਾ ਨਾ, ਹੁਣ ਘਰ ਦੀ ਸਾਰੀ ਕਬੀਲਦਾਰੀ ਤੁਸੀਂ ਉਹ ਸਾਂਭਣੀ ਹੈ। ਠੀਕ ਹੈ। ਹੈਲੋ, ਮੈਂ ਤੁਹਾਡੇ ਵਾਸਤੇ ਸੂਟ ਲੈ ਕੇ ਆਇਆ ਕਾਲੇ ਰੰਗ ਦਾ। ਤੁਸੀਂ ਮੇਰੇ ਲਈ ਲੈ ਕੇ ਆਏ ਹੋ? ਹਾਂਜੀ। ਬਹੁਤ ਸੋਹਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਜ਼ਿੰਦਗੀ ਦੇ ਵਿੱਚ ਆਏ, ਨਹੀਂ ਮੈਨੂੰ ਤਾਂ ਇੰਝ ਲੱਗਦਾ ਸੀ ਕਿ ਮੇਰਾ ਕਦੇ ਰਿਸ਼ਤਾ ਨਹੀਂ ਹੋਣਾ। ਓਹੋ, ਇਹਦੇ ਵਿੱਚ ਧੰਨਵਾਦ ਦੀ ਕੀ ਗੱਲ ਆ? ਨਹੀਂ ਯਾਰ, ਲੋਕਾਂ ਨੇ ਨਾ ਇੰਨੀਆਂ ਗੱਲਾਂ ਫੈਲਾ ਰੱਖੀਆਂ ਸੀ ਕਿ ਸਾਡੇ ਘਰ ਕੋਈ ਮਾੜਾ ਪੈੜਾ, ਪਤਾ ਨਹੀਂ ਕੀ ਭੂਤ ਪ੍ਰੇਤ, ਪਤਾ ਨਹੀਂ ਕੀ ਰਹਿੰਦੇ ਆ, ਵੀ ਜਿਹਨੇ ਮੇਰੇ ਨਾਲ ਵਿਆਹ ਕਰਵਾਇਆ ਉਹਦੀ ਜ਼ਿੰਦਗੀ ਖਰਾਬ ਹੋ ਜਾਊ, ਤਾਂ ਹੀ ਕਰਕੇ ਨਾ ਫਿਰ ਮੈਂ ਇਕੱਲਾ ਹੀ ਰਹਿੰਦਾ ਸੀ, ਆਪ ਹੀ ਰੋਟੀ ਬਣਾਉਂਦਾ ਸੀ ਅਤੇ ਸਾਰੇ ਘਰ ਦੇ ਕੰਮ ਆਪ ਕਰਦਾ ਸੀ। ਤੁਹਾਡਾ ਤਾਂ ਮੈਨੂੰ ਹੁਣ ਰੱਬ ਜਿੱਦਾਂ ਸਹਾਰਾ ਹੋ ਗਿਆ ਕਿ ਤੁਸੀਂ ਮੇਰੇ ਲਈ ਇੰਨਾ ਕੀਤਾ ਅਤੇ ਤੁਸੀਂ ਮੇਰੇ ਲਈ ਇੰਨਾ ਕੁਝ ਕਰਦੇ ਹੋ। ਤੁਸੀਂ ਫਿਕਰ ਨਾ ਕਰੋ, ਮੈਨੂੰ ਸਭ ਪਤਾ ਕੀ ਕਰਨਾ ਅਤੇ ਕੀ ਨਹੀਂ ਕਰਨਾ। ਅੱਛਾ ਜੀ, ਬੜੇ ਰੋਬ ਜਿਹੇ 'ਚ ਬੋਲਦੇ ਹੋ। ਉਹ ਨਾ ਨਾ, ਇਹ ਤਾਂ ਮੇਰਾ ਪਿਆਰ ਹੈ। ਪਿਆਰ ਹੈ। ਆ ਲਓ ਰੋਟੀ ਖਾ ਲਓ। ਤੇ ਮੇਰੀ ਗੱਲ ਸੁਣਿਓ। ਹਾਂਜੀ ਬੋਲੋ। ਅੱਜ ਨਾ ਤਾਏ ਜੀ ਦਾ ਮੁੰਡਾ ਆਊਗਾ, ਉਹਨੂੰ 1,00,000 ਰੁਪਏ ਦੀ ਜ਼ਰੂਰਤ ਹੈ, ਉਹਨੂੰ ਲੋਕਰ 'ਚੋਂ ਕੱਢ ਕੇ ਦੇ ਦਿਓ। ਅਤੇ ਹਾਂ ਸੱਚ, ਪੈਸੇ ਤਾਂ ਮੈਂ ਉਹਨੂੰ ਦੇ ਦੂੰ, ਪਰ ਪੈਸੇ ਕਾਹਦੇ ਲਈ ਲੈ ਕੇ ਜਾਣੇ ਉਹਨੇ? ਓਏ, ਆਪਾਂ ਉਹਨਾਂ ਤੋਂ ਜ਼ਮੀਨ ਲਿੱਤੀ ਹੋਈ ਹੈ ਠੇਕੇ 'ਤੇ, 5 ਕਿੱਲੇ। ਅੱਛਾ। ਠੀਕ ਹੈ। ਦਾਲ ਬੜੀ ਸਵਾਦ ਬਣਾਈ ਅੱਜ, ਖਾ ਲਓ ਫਿਰ ਰੋਟੀ। ਹੋਰ ਲਿਆ ਕੇ ਦੇਵਾਂ? ਚੱਲ ਲਿਆ ਦਿਓ। ਲਿਆਉਣੀ ਬਾਹਰ ਵੀ ਨਹੀਂ ਖੁੱਲ੍ਹਦਾ। ਮੈਨੂੰ ਲੱਗਦਾ ਭਾਬੀ ਅੱਜ ਇਕੱਲੀ ਆ, ਬਾਈ ਵੀ ਨਹੀਂ ਦਿਖ ਰਿਹਾ ਕਿਤੇ। ਚੱਲ ਕਰਦਾ ਗੱਲ ਜਾ ਕੇ। ਭਾਬੀ ਭਾਬੀ, ਤੁਸੀਂ ਤਾਇਆ ਜੀ ਦੇ ਮੁੰਡੇ ਹੋ? ਹਾਂਜੀ ਹਾਂਜੀ ਭਾਬੀ ਜੀ। ਇੱਕ ਮਿੰਟ ਰੁਕੋ, ਆ ਲਓ ਪੈਸੇ। ਹਾਂ ਜੀ, ਉਹਨਾਂ ਨੇ ਕਿਹਾ ਸੀ ਤੁਹਾਨੂੰ ਫੜਾਉਣ ਵਾਸਤੇ। ਵੈਸੇ ਭਾਬੀ, ਵੀਰਾ ਬਹੁਤ ਚੰਗਾ ਤੇ ਉਹ ਤੋਂ ਚੰਗੀ ਤੇਰੀ ਕਿਸਮਤ ਆ ਕਿ ਤੈਨੂੰ ਵੀਰੇ ਵਰਗਾ ਹਮਸਫ਼ਰ ਮਿਲਿਆ। ਹਾਂ, ਉਹ ਤਾਂ ਮੈਨੂੰ ਪਤਾ ਵੀ ਚੰਗੇ ਨੇ। ਪਰ ਭਾਬੀ, ਤੈਨੂੰ ਐਂ ਨਹੀਂ ਪਤਾ, ਲੋਕਾਂ ਨੇ ਭਾਬੀ ਬਹੁਤ ਅਲੱਗ ਕਰਨ ਦੀ ਕੋਸ਼ਿਸ਼ ਕੀਤੀ, ਖਾਸ ਕਰਕੇ ਭੂਆ ਨੇ। ਅੱਛਾ। ਕਿ ਭੂਆ ਘਰ 'ਤੇ ਰਾਜ ਕਰ ਸਕੇ, ਪਰ ਵੀਰੇ ਨੇ ਸਾਨੂੰ 5,00,000 ਰੁਪਇਆ ਐਡਵਾਂਸ ਦਿੱਤਾ ਹੋਇਆ। 5,00,000? ਉਹ ਵੀ ਐਡਵਾਂਸ 'ਚ ਦੇ ਕੇ? ਹਾਂ ਭਾਬੀ, ਵੀਰਾ ਦਿਲ ਦਾ ਬਹੁਤ ਚੰਗਾ। ਹੈਲੋ। ਹਾਂਜੀ ਭੂਆ। ਲੈ ਕੁੜੀਏ, ਹੋਰ ਹੁਣ ਕਿੰਨਾ ਕੁ ਟਾਈਮ ਪਾਏਗੀ ਤੂੰ? ਭੂਆ, ਤੁਸੀਂ ਬਾਰ ਬਾਰ ਮੈਨੂੰ ਫੋਨ ਕਰਕੇ ਕਿਉਂ ਤੰਗ ਕਰਦੇ ਹੋ? ਜਦੋਂ ਮੈਨੂੰ ਠੀਕ ਲੱਗਿਆ ਮੈਂ ਚਾੜ ਦੂੰ ਗੱਡੀ। ਕੀ ਲੈ,
ਮੈਨੂੰ ਤੇਰੇ ਲੱਛਣ ਜਿਹਾ ਲੱਗਦੇ ਨਹੀਂ ਠੀਕ। ਤੇਰੇ ਭਾਈ ਨਾਲ ਹੀ ਗੱਲ ਕਰਨੀ ਪੈਣੀ ਹੈ। ਮੈਨੂੰ ਪਤਾ ਮੈਂ ਕੀ ਕਰਨਾ ਕੀ ਨਹੀਂ ਕਰਨਾ, ਮੈਨੂੰ ਤੁਸੀਂ ਬਹੁਤਾ ਸਿਖਾਇਆ ਜਾਂ ਨਾ ਕਰੋ। ਆਹੋ ਕਰ ਲੈ ਫਟਾਫਟ, ਕਰਦੀ ਹਾਂ ਮੈਂ ਅੱਜ ਉਹਦੇ ਨਾਲ ਵੀ ਗੱਲ। ਠੀਕ ਹੈ ਮਾਂ, ਕਿਹਦੇ ਨਾਲ ਗੱਲਾਂ ਮਾਰੀ ਜਾਂਦੀ ਆ। ਮਾਂ ਕੀ ਹੋ ਗਿਆ, ਕਿਹਦਾ ਫੋਨ ਸੀ? ਵੀ ਉਸੇ ਦਾ ਹੀ ਸੀ, ਕੁੜੀ ਦਾ, ਡਰਪੋਕ ਆ ਇੱਕ ਨੰਬਰ ਦੀ। ਕਹਿੰਦੀ ਮੈਨੂੰ ਤਾਂ ਡਰ ਲੱਗੀ ਜਾਂਦਾ। ਮਾਂ ਛੋਟਾ ਜਿਹਾ ਤਾਂ ਕੰਮ ਆ, ਉਹਦੇ ਤੋਂ ਉਹ ਨਹੀਂ ਹੁੰਦਾ। ਯਾਦੀ ਤਾਂ ਕਹਿੰਦਾ ਸੀਗਾ 3 ਕਿੱਲੇ ਦਿਓ, ਕੰਮ ਇਹ 1 ਗ੍ਰਾਮ ਵਾਲਾ ਵੀ ਨਹੀਂ ਕਰਦੇ। ਮੈਨੂੰ ਲੱਗਦਾ ਮੈਨੂੰ ਯਾਦੀ ਨਾਲ ਗੱਲ ਕਰਨੀ ਪਊਗੀ। ਵੀ ਕਰ ਲੈ ਜੇ ਹੁੰਦਾ ਕੁਛ। ਕਿੱਥੇ ਆ ਯਾਦੀ? ਕੰਮ ਤਾਂ ਮੈਂ ਤੈਨੂੰ ਮਿਲ ਕੇ ਹੀ ਦੱਸੂੰਗਾ, ਤੂੰ ਬਸ ਮੈਨੂੰ ਮਿਲ। ਵੀ ਮੈਂ ਵੀ ਚੱਲਦਾ ਤੇਰੇ ਨਾਲ। ਯਾਦੀ ਤੈਂ ਆਪਣੇ 3 ਕਿੱਲੇ ਲੈਣੇ ਨੇ ਕਿ ਨਾ? ਉਹ ਗੱਲ ਕੀ ਹੋ ਗਈ, ਗੱਲ ਤਾਂ ਦੱਸ ਦੇ। ਉਹਦੀ ਪੂਰੀ ਜ਼ਮੀਨ ਤੇ ਪੂਰੇ ਘਰ ਤੇ ਕਬਜ਼ਾ ਕਰਨਾ ਸੀ ਤੇ ਉਹ ਕੁੜੀ ਸਾਡੀ ਇੱਕ ਨਹੀਂ ਸੁਣਦੀ, ਵੀ ਉਹਦਾ ਮੇਨ ਕੰਮ ਕੀ ਆ? ਉਹ ਤੂੰ ਫਿਕਰ ਕਿਆ ਕਰਦਾ, ਠੰਡਾ ਹੋਇਆ ਕੁੜੀ, ਮੇਰੇ ਹੱਕ 'ਚ ਮੇਰੇ 'ਚ ਜਿਹੜਾ ਕੁਝ ਮੈਂ ਕਹੂੰਗਾ ਉਹੀ ਕੁਝ ਕਰੂੰਗੀ। ਮੈਨੂੰ ਨਹੀਂ ਪਤਾ ਯਾਰ, ਸਾਨੂੰ ਉਹਦੇ ਪੂਰੇ ਜ਼ਮੀਨ ਤੇ ਕਬਜ਼ਾ ਚਾਹੀਦਾ ਤੇ ਪੂਰੇ ਘਰ ਤੇ ਕਬਜ਼ਾ ਚਾਹੀਦਾ, ਉਹ ਕੁੜੀ ਇੱਕ ਨਹੀਂ ਸੁਣਦੀ ਸਾਡੀ। ਉਹ ਤੂੰ ਫਿਕਰ ਕਿਆ ਕਰਦਾ, ਠੰਡਾ ਹੋਇਆ ਆਪਾਂ ਇਕੱਲੇ ਚੱਲਦੇ ਹਾਂ, ਮੰਨਦੀ ਤਾਂ ਕਿਵੇਂ ਨਹੀਂ ਉਹ। ਕੱਲ੍ਹ ਵੀ ਦੇਖ ਲੂੰਗਾ ਤੇਰੇ ਤੋਂ ਕੀ ਜ਼ੋਰ ਲੱਗੂ ਉੱਥੇ। ਚੱਲ ਕੋਈ ਨਹੀਂ। ਵੇ ਹਾਂ ਵੇ, ਕੀ ਕਹਿੰਦਾ ਮਿਲਿਆ ਮੁੰਡਾ? ਮਾਂ ਮੈਂ ਯਾਦੀ ਨਾਲ ਕਰੀ ਆ ਗੱਲ। ਹਾਂ ਉਹ ਕਹਿੰਦਾ ਆਪਾਂ ਕੱਲ੍ਹ ਜਾਵਾਂਗੇ ਅਤੇ ਉਹਨੂੰ ਬਹਿ ਕੇ ਸਮਝਾਵਾਂਗੇ। ਲੈ ਮੈਂ ਉਹਨੂੰ ਵਾਰ ਵਾਰ ਕੀ ਬਹਿ ਕੇ ਸਮਝਾਉਣਾ, ਜਦੋਂ ਇੱਕ ਵਾਰੀ ਉਹਦੇ ਕੰਨਾਂ 'ਚ ਸਾਰੀਆਂ ਗੱਲਾਂ ਪਾ ਤੀਆਂ ਵੀ ਭਾਈ ਆਪਣਾ ਆਹ ਮਕਸਦ ਆ, ਆਪਾਂ ਨੇ ਆਹ ਕੰਮ ਕਰਨਾ। ਮੈਨੂੰ ਐਂ ਦੱਸ, ਉਹਨੂੰ ਪੁੱਛ ਲੈ ਵੀ ਜੇ ਤਾਂ ਕਰਦੀ ਆ ਕੁਛ ਠੀਕ ਆ, ਉਹਦੀ ਲੋੜ ਠੀਕ ਹੈ, ਨਹੀਂ ਫਿਰ ਮੈਂ ਆਪਦੇ ਹਿਸਾਬ ਨਾਲ ਕਰੂੰ। ਜਨਾਨੀ ਸਾਰਾ ਪਤਾ ਹੁੰਦਾ ਜਨਾਨੀ ਦਾ ਵੀ ਕਿਵੇਂ ਲੋਟ ਆਊਗੀ। ਮਾਂ ਆਪਾਂ ਫਿਰ ਐਂ ਕਰਦੇ ਹਾਂ, ਕੱਲ੍ਹ ਨੂੰ ਚੱਲਦੇ ਹਾਂ। ਮੀਂਹ ਨੇ ਵੀ ਬਾਹਲਾ ਨੁਕਸਾਨ ਕਰਤਾ ਯਾਰ, ਸਰਕਾਰਾਂ ਪਤਾ ਨਹੀਂ ਹੁਣ ਕੀ ਮੁਆਵਜ਼ਾ ਦੇਣਗੀਆਂ। ਡੈਡੀ ਕਰਤਾ ਕੰਮ ਜਮਾ ਯਾਰ। ਕੀ ਕਰਦਾ ਬਾਈ? ਆਹ ਦੇਖ ਲੈ ਯਾਰ ਬਿੱਲੇ, ਮੀਂਹ ਨੇ 10 ਤੇ 10 ਕਿੱਲੇ ਵਿਛਾਤੇ ਯਾਰ। ਵੀਰੇ ਤੁਹਾਡਾ ਬਹੁਤ ਬਹੁਤ ਧੰਨਵਾਦ, ਇੱਕ ਤਾਂ ਤੁਹਾਡਾ ਇੰਨਾ ਨੁਕਸਾਨ ਹੋ ਗਿਆ ਅਤੇ ਤੁਸੀਂ ਤਾਂ ਵੀ ਸਾਨੂੰ ਪੈਸਿਆਂ ਤੋਂ ਨਾ ਨਹੀਂ ਕਰਦੇ। ਬਿੱਲੇ ਕੋਈ ਗੱਲ ਨਹੀਂ, ਜੇ ਤਾਇਆ ਜੀ ਬਿਮਾਰ ਨਾ ਹੁੰਦੇ ਤੁਹਾਡੇ 'ਤੇ ਕਦੇ ਵੀ ਵਕਤ ਨਹੀਂ ਆਉਣਾ ਸੀ, ਹੁਣ ਤੁਹਾਡੇ 'ਤੇ ਬਈ ਮਾੜਾ ਸਮਾਂ ਆਇਆ, ਸਾਡੇ ਨਾਲ ਖੜਨ ਦਾ ਫਰਜ਼ ਤਾਂ ਬਣਦਾ ਹੀ ਆ। ਹਾਂ ਵੀਰੇ, ਪਰ ਐਵੇਂ ਨੁਕਸਾਨ ਦੇਖ ਕੇ ਵੀਰੇ ਮੈਂ ਕੱਲ੍ਹ 1 ਲੱਖ ਰੁਪਇਆ ਲੈ ਕੇ ਆਇਆ ਸੀ ਭਾਬੀ ਜੀ ਤੋਂ, ਮੈਂ ਜਾਣਾ ਨਹੀਂ ਸੀ। ਪਾਗਲਾ ਫਿਰ ਕੀ ਹੋ ਗਿਆ ਯਾਰ, ਘਾਟੇ ਵਾਧੇ ਚੱਲਦੇ ਰਹਿੰਦੇ ਆ, ਸਭ ਤੋਂ ਜ਼ਰੂਰੀ ਹੁੰਦੇ ਆ ਰਿਸ਼ਤੇ ਨਿਭਾਉਣੇ ਚਾਹੀਦੇ ਨੇ। ਬਾਕੀ ਗੱਲਾਂ ਦੀਆਂ ਗੱਲਾਂ ਵੀਰੇ, ਭਾਬੀ ਦਾ ਸੁਭਾਅ ਬਹੁਤ ਚੰਗਾ, ਤੂੰ ਬਹੁਤ ਕਰਮ ਵਾਲਾ। ਬਿਲਾ ਭਾਬੀ ਵੀ ਫਿਰ ਤੇਰੀ ਹੈ। ਹਾਂ ਪਰ ਵੀਰੇ ਮੈਂ ਸਕਿਆਂ 'ਚ ਤਾਂ ਹੈ ਨਹੀਂ ਤੁਹਾਡੇ, ਪਰ ਤੁਸੀਂ ਮੈਨੂੰ ਪਿਆਰ ਬਹੁਤ ਦਿੰਦੇ ਹੋ। ਬਿਲਾ ਕਿਹੋ ਜਿਹੀ ਗੱਲਾਂ ਕਰਦਾ, ਜਦੋਂ ਮੈਂ ਛੋਟਾ ਹੁੰਦਾ ਸੀ ਤੇਰੇ ਡੈਡੀ ਨੇ ਮੈਨੂੰ ਸਾਂਭਿਆ ਸੀ, ਨਾ ਮੇਰਾ ਕੋਈ ਚਾਚਾ, ਨਾ ਤਾਇਆ, ਨਾ ਮਾਸੀ, ਨਾ ਮਾਸਲ, ਹੁਣ ਇਕੱਲੀ ਭੂਆ ਹੀ ਹੈ। ਪਰ ਵੀਰੇ ਭੂਆ ਸਿਰੇ ਦੀ ਹਰਾਂਬੜਾ। ਬਿਲੇ ਐਵੇਂ ਨਹੀਂ ਬੋਲਿਆ ਕਰਦੇ, ਭੂਆ ਨੇ ਮੇਰਾ ਬਹੁਤ ਸਾਥ ਦਿੱਤਾ ਅਤੇ ਭੂਆ ਨੇ ਮੇਰਾ ਰਿਸ਼ਤਾ ਕਰਵਾਇਆ ਸੀ, ਮੈਨੂੰ ਲੋਕਾਂ ਨੂੰ ਪਤਾ ਨਹੀਂ ਕਿਹਨੇ ਗੱਲਾਂ ਫੈਲਾ ਰੱਖਿਆ ਸੀ ਕਿ ਸਾਡੇ ਘਰੇ ਤਾਂ ਸਾਇਆ ਰਹਿੰਦਾ ਕੋਈ। ਚੱਲ ਕੋਈ ਨਾ, ਅੱਗੇ ਤੋਂ ਐਵੇਂ ਬੋਲੀ, ਠੀਕ ਆ? ਠੀਕ ਆ ਵੀਰੇ, ਕੋਈ ਨਾ। ਮੁੰਡਿਓ ਮੇਰੀ ਗੱਲ ਸੁਣ ਲਓ, ਉਹਨੂੰ ਸ਼ੱਕ ਨਹੀਂ ਹੋਣਾ ਚਾਹੀਦਾ ਮੁੰਡੇ ਨੂੰ। ਆਪਣਾ ਘਰ ਹੈ, ਮੇਰੇ ਭਤੀਜੇ ਦਾ ਘਰ ਹੈ, ਮੈਨੂੰ ਪੁੱਛਣ ਦੀ ਲੋੜ ਹੈ? ਬਰਗਰ ਅੱਧਾ ਘੰਟਾ ਲੱਗ ਜੂ ਯਾਰ। ਉਹ ਯਾਰ ਕੋਈ ਨੀ, ਟਾਈਮ ਤਾਂ ਖੁੱਲ ਹੀ ਆ। ਉਹ ਮਜ਼ਾਕ ਕਰਦਾ, ਮਜ਼ਾਕ ਕਰਦਾ, ਲੈ ਕੇ ਆਉਂਦਾ ਭੂਆ ਫਿਰ ਮੈਂ। ਚੰਗਾ ਪੁੱਤ, ਠੀਕ ਆ। ਓਏ ਦੁੱਧ ਬਣਾ ਲਿਓ ਇਹਨਾਂ ਨੂੰ। ਠੀਕ ਹੈ ਜੀ।
ਆਜੋ ਇਹਨਾਂ ਨੂੰ ਮੈਂ ਪਲਾਉਣੀ ਆ ਦੁੱਧ ਤੇਰੀ ਕਰਦੇ ਕੀ ਕਰਦੇ ਜਦੀ ਹੈ ਗੱਡੀ ਚਲਾਕ ਬਣੀ ਫਿਰਦੀ ਹੈ ਟਿੰਕੀ ਕਬ ਕੀ ਭੇਜਦੀ ਮੇਰਾ ਬਿਜ਼ਨਸ ਸਟਾਪ ਕਰਵਾਣਾ ਤੂੰ ਛੱਡ ਮੇਰਾ ਗਲਾ ਛੱਡ ਕੀ ਛੱਡ ਨਾ ਤੂੰ ਭੁੱਲ ਗਈ ਤੈਨੂੰ ਕਵਾੜ ਚੋਂ ਚੱਕ ਲਿਆ ਸੀ ਕਵਾੜ ਚੋਂ ਤੈਨੂੰ ਧਰਮ ਦੀ ਭੈਣ ਗਿਆ ਸੀ ਗਲਾ ਛੱਡ ਜਾਂਦੀ ਕਿੱਧਰ ਭੂਆ ਭੂਆ ਦੀ ਕੀ ਕੁਛ ਲੱਗਦੀ ਹੈ ਫੋਨ ਤੇ ਕਿਵੇਂ ਟੱਕਰ ਟੱਕਰ ਬੋਲਦੀ ਸੀ ਕਿਵੇਂ ਜਵਾਬ ਦਿੰਦੀ ਸੀ ਦੱਸੀ ਮੈਨੂੰ ਭੂਆ ਮੇਰੇ ਕੋਲ ਤਾਂ ਛੱਡੋ ਪਹਿਲਾਂ ਤਾਂ ਮੇਰਾ ਹੱਥ ਛੱਡ ਦੇ ਆਏ ਕਿਵੇਂ ਛੱਡ ਦੇ ਕਿਵੇਂ ਬੋਲਦੀ ਸੀ ਤੂੰ ਫੋਨ ਤੇ ਹੈ ਤੈਨੂੰ ਕਿੰਨੇ ਦਿਨ ਹੋ ਗਏ ਤੈਨੂੰ ਕਹਿੰਦੇ ਨੇ ਤੇਰੇ ਕੰਨ ਤੇ ਜੂ ਨਹੀਂ ਸਰਕਦੀ ਹਾਂ ਛੱਡ ਭੂਆ ਮੇਰਾ ਤੁਸੀਂ ਲਾਲਚੀ ਹੋ ਲਾਲਚੀ ਤੁਹਾਨੂੰ ਕੀ ਲੱਗਦਾ ਸੀ ਮੈਂ ਉਹਨੂੰ ਮਾਰ ਦੂੰਗੀ ਅੱਛਾ ਤੂੰ ਸ਼ਿਆਰੀ ਖੇਡੀ ਐ ਹੈ ਆ ਦੇਖ ਲੈ ਕੀ ਕਰਦੀ ਐ ਦੇਖ ਤੂੰ ਮੈਨੂੰ ਭੈਣ ਕਹਿੰਦਾ ਸੀ ਨਾ ਜੇ ਭੈਣ ਸਮਝਦਾ ਆ ਲਾਲਚੀਆਂ ਨਾਲ ਮੇਰਾ ਸੌਦਾ ਨਾ ਕਰਦਾ ਸੁਣਾ ਆਪਣੇ ਔਕਾਤ ਚ ਰਹਿ ਤੂੰ ਇਹ ਭੁੱਲ ਗਈ ਕਿ ਤੂੰ ਇੱਥੇ ਕਾਹਦੇ ਵਾਸਤੇ ਆਈ ਸੀ ਮੈਂ ਤਾਂ ਆਪਣੇ ਔਕਾਤ ਚ ਆ ਪਰ ਦੁੱਖ ਤਾਂ ਮੈਨੂੰ ਇਸ ਗੱਲ ਦਾ ਵੀ ਤੁਸੀਂ ਆ ਲਾਲਚ ਚ ਆ ਕੇ ਆਪਣੇ ਭਤੀਜੇ ਨੂੰ ਮਾਰਨ ਤੱਕ ਗਏ ਹੋ ਫਿਰ ਤੂੰ ਇਹ ਸੋਚ ਜਦੋਂ ਮੈਂ ਆਪਣੇ ਭਤੀਜੇ ਨੂੰ ਮਾਰ ਸਕਦੀ ਤੇ ਤੂੰ ਮੇਰੇ ਕੀ ਲੱਗਦੀ ਹੈ ਕੋਈ ਨਹੀਂ ਆਣ ਦੇ ਅੱਜ ਉਹਨੂੰ ਸਾਰੀ ਕਰਤੂਤ ਦੱਸੋ ਤੁਹਾਡੀ ਚੋਰ ਸਿਖਾਏਗਾ ਚੋਰਾਂ ਨੂੰ ਚੋਰੀ ਕਰਨਾ ਹਨਾ ਪਹਿਲਾਂ ਫਸੇਗੀ ਤੂੰ ਵੀ ਤੂੰ ਇੱਥੇ ਕਿਸ ਕਾਰਨ ਆਈ ਸੀ ਯਾਦ ਰੱਖੀ ਹੇ ਭੂਆ ਬਾਜੀ ਪਲਟਣ ਲੱਗੀ ਨਾ ਟਾਈਮ ਨਹੀਂ ਲਾਉਂਦੀ ਪੁਆਰੀ ਕਿੱਧਰ ਗਏ ਪੁਆ ਦੇਖਦੀ ਨੀ ਕਿਤੇ ਚਲੇ ਗਏ ਭੂਆ ਵੀ ਕਮਾਲ ਕਰਦੀ ਹੈ ਕਦੋਂ ਆਈ ਤੇ ਕਦੋਂ ਗਈ ਚਲਾ ਬਰਗਰ ਫਿਰ ਤੂੰ ਖਾ ਲੈ ਹੱਦ ਹੈ ਭੂਆ ਦੀ ਵੀ ਅਸਲੀ ਜੀਵਨ ਸਾਥੀ ਤਾਂ ਉਹੀ ਹੁੰਦਾ ਜਿਹੜਾ ਕਿਸੇ ਬਿਨਾਂ ਲਾਲਚ ਤੋਂ ਰਹੇ ਪਰ ਮੈਂ ਜੱਗੀ ਤੇਰੇ ਨਾਲ ਵਾਅਦਾ ਕਰਦੀ ਹਾਂ ਤੈਨੂੰ ਕਦੀ ਛੱਡ ਕੇ ਨਹੀਂ ਜਾਂਦੀ ਕੀ ਹਾਲ ਚਾਲ ਸਾਰਿਆਂ ਦਾ ਜੀ ਉਮੀਦ ਕਰਦਾ ਵਧੀਆ ਹੋਵੋਗੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਅਤੇ ਆਪਾਂ ਕਮਿਊਨਿਟੀ ਪਾਤੀ ਸੀ ਉਹਦੀ ਵੀ 15 ਫਿਲਮਾਂ ਆਉਣਗੀਆਂ ਹਾਂ ਉਹਦੀ ਕਮਿਊਨਿਟੀ ਪਾਤੀ ਸੀ ਮੈਂ ਅਤੇ ਆਪਾਂ ਕਮਿਊਨਿਟੀ ਪਾ ਦਿੱਤੀ ਸੀ ਕਿ ਆਪਣੀ 15 ਸ਼ੋਰਟ ਮੂਵੀਜ਼ ਆਉਣਗੀਆਂ ਜੀ ਆਪਣੀ ਸੈਕਿੰਡ ਸ਼ੋਰਟ ਮੂਵੀ ਆ ਜੋ ਕਿ ਭੂਆ ਭਤੀਜੇ ਦੇ ਰਿਸ਼ਤੇ 'ਤੇ ਆ ਅਤੇ ਤੁਸੀਂ ਅਗਲੀ ਵੀਡੀਓ ਦੇਖਣ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ 15 ਦੇ 15 ਸ਼ੋਰਟ ਮੂਵੀਜ਼ ਅਲੱਗ ਅਲੱਗ ਆਉਣਗੀਆਂ ਉਹਨਾਂ ਵਿੱਚ ਲਾਈਵ ਲਵ ਸਟੋਰੀ ਵੀ ਬਹੁਤ ਘੈਂਟ ਘੈਂਟ ਨੇ ਲਵ ਸਟੋਰੀ ਆ ਜੇ ਘੈਂਟ ਦੇ ਨਾ ਲਵ ਸਟੋਰੀਆਂ ਵੀ ਨੇ ਅਤੇ ਕ੍ਰਾਈਮ ਸਟੋਰੀਆਂ ਵੀ ਨੇ ਫੈਮਿਲੀ ਡਰਾਮਾ ਵੀ ਆ 15 ਦੇ 15 ਕਨਸੈਪਟ ਬਿਲਕੁਲ ਅਲੱਗ ਨੇ ਅਤੇ ਅਲੱਗ ਹੀ ਟਰਾਈ ਕਰਦੇ ਰਹਾਂਗੇ ਬਾਕੀ ਕਮੈਂਟ ਕਮੁੰਟ ਆਉਂਦੇ ਨੇ ਅੱਜ ਕੱਲ੍ਹ ਹਾਂ ਕਮੈਂਟ ਆ ਰਹੇ ਨੇ ਬਾਕੀ ਅਸੀਂ ਥੋੜ੍ਹਾ ਜਿਹਾ ਆਡੀਅੰਸ ਤੋਂ ਡਿਸਕਨੈਕਟ ਹੋ ਗਏ ਸੀ ਤਾਂ ਕਰਕੇ ਕਮੈਂਟ ਘੱਟ ਆਉਂਦੇ ਨੇ ਸਾਨੂੰ ਵੀ ਪਤਾ ਅਤੇ ਸਾਨੂੰ ਸਪੈਸ਼ਲੀ ਇੰਸਟਾਗ੍ਰਾਮ 'ਤੇ ਮੈਸੇਜ ਵੀ ਆਉਂਦੇ ਆ ਬਈ ਤੁਸੀਂ ਡਿਸਕਨੈਕਟ ਹੋ ਜਾਂਦੇ ਹੋ ਤੁਸੀਂ ਐਕਟਿਵ ਨਹੀਂ ਰਹਿੰਦੇ ਇੱਦਾਂ ਕਰਕੇ ਅਤੇ ਪਹਿਲਾਂ ਵਾਂਗੂ ਘੰਟੇ ਘੰਟੇ ਕਮੈਂਟ ਕਰਿਆ ਕਰੋ ਪਹਿਲੇ 15 ਕਮੈਂਟ 'ਤੇ ਬੋਲਿਆ ਕਰਾਂਗੇ ਨਾਮ ਅਤੇ ਜਿਨ੍ਹਾਂ ਦੇ 15 ਫਿਲਮਾਂ ਦੇ ਪਿੱਛੇ ਪਹਿਲੇ 15 ਕਮੈਂਟ ਘੰਟੇ ਘੰਟੇ ਹੋਣਗੇ ਪਹਿਲੇ 15 ਕਮੈਂਟ ਹਰੇਕ ਫਿਲਮ ਦੇ ਨੀਚੇ ਲਾਸਟ ਫਿਲਮ ਦੇ ਸੁਣਾਉਣ ਦੇਵਾਂਗੇ ਇੱਕ ਗਿਵਵੇ ਗਿਵਵੇ ਹੁੰਦਾ ਉਹ ਇੱਕ ਅਸੀਂ ਵਧੀਆ ਚੀਜ਼ ਦੇ ਦਾਂਗੇ 1000 ਤੋਂ ਲੈ ਕੇ 5000 ਦੀ ਰੇਂਜ ਵਿੱਚ ਵਧੀਆ ਗਿਫਟ ਦੇਣਾ ਅਤੇ ਆਪਣੇ ਕਮੈਂਟ ਹੈਗੇ ਨੇ ਯਸਪਾਲ ਸਿੰਘ ਨਾਸਿਰ ਮੁਹੰਮਦ ਮਨਮੀਤ ਚੌਧਰੀ ਮਲਿਕ ਅਰਜੁਨ ਤੇਜਾ ਸਿੰਘ ਸੰਦੀਪ ਸਿੰਘ ਗੁਰਪ੍ਰੀਤ ਕਾਹਲੋਂ ਗੁਰਮੀਤ ਸਿੰਘ ਸਤਦੇਵ ਚਾਹਲ ਨੀਲਮ ਜੱਖੂ ਜਗਦੀਪ ਬਰਾੜ ਸਤਗੁਰ ਸਿੰਘ ਅਤੇ ਜਗਸੀਰ ਸੰਧੂ ਹਾਂਜੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਚੈਨਲ ਕਰ ਦਿਓ ਸਬਸਕ੍ਰਾਈਬ ਜੇਕਰ ਤੁਸੀਂ ਫੇਸਬੁੱਕ ਪੇਜ ਉੱਪਰ ਦੇਖਦੇ ਪਏ ਹੋ ਤਾਂ ਪੇਜ ਨੂੰ ਜ਼ਰੂਰ ਕਰ ਲਿਓ ਫੋਲੋ ਮਿਲਦੇ ਆ ਅਗਲੀ ਵੀਡੀਓ ਦੇ ਨਾਲ ਪਰਸੋਂ ਨੂੰ ਅਤੇ ਫੇਸਬੁੱਕ ਪੇਜ 'ਤੇ ਰੋਜ਼ ਕੰਟੈਂਟ ਪਾਇਆ ਕਰੂਗਾ ਉੱਥੇ ਵੀ ਦੇਖਦੇ ਰਹੋ ਮੈਨੂੰ ਲੱਗਦਾ 80-90 ਹਜ਼ਾਰ ਫੋਲੋਵਰ ਹੋ ਗਏ ਇਸ ਸਾਲ ਆਪਣਾ 5 ਲੱਖ ਫੋਲੋਵਰ ਦਾ ਟਾਰਗੇਟ ਹੈ ਪਲੀਜ਼ ਪੂਰਾ ਕਰ ਦਿਓ ਥੈਂਕ ਯੂ ਧੰਨਵਾਦ